ਪਾਣੀ ਕਣਕ ਭਰੀ ਗਈ ਸੀ ਆ ਠੀਕ ਹੈ ਜੀ 4-5 ਕੁਇੰਟਲ 10 ਕੁਇੰਟਲ ਸੀ ਅੱਛਾ ਜੀ ਤੇ ਨਵੀਂ ਦੇ ਵਿੱਚ ਮਿਕਸ ਕੀਤੀ ਫਿਰ ਆ ਮੈਂ ਸੀ ਹੋ ਗਈ ਉਹ ਚੱਕ ਲਿਆ ਆ ਵਿੱਚ ਅੱਛਾ ਜੀ ਕੌਣ ਆ ਜੀ ਬੰਦਾ ਤੇ ਕਿਹੜੇ ਇਹ ਕਿਹੜੇ ਆਰਤੀ ਹੈ ਨਾਲ ਸਾਰਾ ਦਾ ਦੋ ਤੁਹਾਡਾ ਸਵਾਗਤ ਆ ਜੀ ਆਰ ਜੀ 24 ਨਿਊਜ਼ ਚੈਨਲ 'ਤੇ ਮੈਂ ਤੁਹਾਡਾ ਆਪਣਾ ਰਾਜ ਗਾਲਬ ਅੱਜ ਅਸੀਂ ਪਹੁੰਚੇ ਹਾਂ ਕਿਉਂਕਿ ਦਾਣਾ ਮੰਡੀ ਵਿੱਚ ਜਿੱਥੇ ਕਿ ਸਾਨੂੰ ਪਤਾ ਲੱਗਿਆ ਸੀਗਾ ਵੀ 400 ਦੇ ਕਰੀਬ ਬੋਰੀ ਇੱਥੇ ਭਰੀ ਗਈ ਜੋ ਉਹਦੇ ਵਿੱਚ ਕਣਕ ਆਉਂਦੀ ਹੈਗੀ ਆ ਉਹ ਮਿਕਸ ਕੀਤੀ ਗਈ ਆ ਅਸੀਂ ਮੁਨੀਮ ਨਾਲ ਵੀ ਗੱਲ ਕੀਤੀ ਹੈਗੀ ਉਹਨਾਂ ਦੱਸਿਆ ਵੀ ਕਿਸੇ ਨੇ ਸਾਜਿਸ਼ ਦੇ ਤਹਿਤ ਇਹ ਗੱਲਬਾਤ ਜੋ ਵੀ ਘਪਲਾ ਦੇ ਦੋਸ਼ ਸਾਡੇ 'ਤੇ ਲਾਏ ਹੈਗੇ ਆ ਪਰ ਜਿਹੜੇ ਇੱਥੋਂ ਦੇ ਮਤਲਬ ਆੜ੍ਹਤੀ ਹੈਗੇ ਉਹਨਾਂ ਨਾਲ ਸਾਡੀ ਹਜੇ ਤੱਕ ਕੋਈ ਗੱਲਬਾਤ ਨਹੀਂ ਹੋਈ ਹੈਗੀ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਸਾਨੂੰ ਇਸ ਸੰਬੰਧੀ ਕੀ ਜਾਣਕਾਰੀ ਦਿੰਦੇ ਆ ਜੀ ਧੰਨਵਾਦ ਜੀ ਮੈਂ ਰਾਜ ਗਾਲਵ ਗੱਲ ਕਰਦਾ ਜੀ ਆਰ ਜੀ 24 ਨਿਊਜ਼ ਚੈਨਲ ਤੋਂ ਜੀ ਹਾਂਜੀ ਹਾਂਜੀ ਅਸੀਂ ਇੱਥੇ ਮੰਡੀ ਦੇ ਵਿੱਚ ਆਏ ਸੀਗੇ ਜੀ ਹਾਂਜੀ ਇਹ ਆਪਣੀ ਜਿਹੜੀ 400 ਦੇ ਕਰੀਬ ਜੀ ਗੱਟੇ ਭਰੇ ਹੈਗੇ ਆ ਬੋਰੀਆਂ ਉਹਦੇ ਬਾਰੇ ਸਾਨੂੰ ਪਤਾ ਲੱਗਿਆ ਸੀ ਵੀ ਕਣਕ ਮਿਕਸ ਕੀਤੀ ਆ ਸਰਕਾਰੀ ਜਿਹੜੀ ਹੈਗੀ ਆ ਕੋਈ ਕਣਕ ਨਹੀਂ ਮਿਕਸ ਕੀਤੀ ਜੀ ਜ਼ਿਮੀਦਾਰ ਦਾ ਬੋਲੀ ਤੇ ਮਾਲ ਵਿਖਿਆ ਵਾ ਸਾਰਾ ਜ਼ਿਮੀਦਾਰ ਨੂੰ ਤੁਹਾਡੇ ਪੇਸ਼ ਜ਼ਿਮੀਦਾਰ ਦੇ ਲੈ ਲਓ ਬਿਆਨ ਲਿਖ ਲਓ ਨੰਬਰ ਜ਼ਿਮੀਦਾਰ ਦਾ ਜੀ ਇੱਕ ਵੀ ਬੋਰੀ ਬਾਹਰੋਂ ਤੋਲੀ ਹੋਵੇ ਜੀ ਅਸੀਂ ਜੋ ਇੰਸਪੈਕਟਰ ਨੇ ਢੇਰੀ ਲੇਟ ਲਾਇਆ ਉਹੀ ਬੋਰੀ ਤੋਲੀ ਆ ਜੀ ਸਾਨੂੰ 8 ਦਿਨ ਹੋ ਗਏ ਕਹਿੰਦੇ ਨੂੰ ਜੇ ਤੋਲੀ ਹੁੰਦੀ ਚਕਾ ਨਾ ਦਿੰਦੇ ਜੀ ਹੁਣ ਅਸੀਂ ਕੋਈ ਹਾਂਜੀ ਉਹ ਵੀ ਪਿਆ ਮਾਲ ਜਿੱਥੇ ਮਰਜ਼ੀ ਚੈੱਕ ਕਰਵਾ ਲਓ ਜੀ ਉਹਨੂੰ ਕਹਿਤਾ ਠੀਕ ਹੈ ਜੀ ਹਾਂ ਬਾਕੀ ਸਾਨੂੰ ਤਾਂ ਇੰਸਪੈਕਟਰ ਨੇ ਭਾ ਲਾਇਆ ਜ਼ਿਮੀਦਾਰ ਇੱਥੇ ਆ ਜਾਂਦਾ ਤੁਹਾਡੇ ਕੋਲੇ ਭੇਜ ਦਿੰਦੇ ਆ ਜੀ ਜ਼ਿਮੀਦਾਰ ਕਹਿੰਦਾ ਮੇਰਾ ਮਾਲ ਹੈ ਅੱਛਾ ਮਾਲ ਵਿਕਿਆ ਵਾ ਗਵਰਨਮੈਂਟ ਨੇ ਭਰਿਆ ਬਾਹਰ ਦੇ ਨੇ ਜੀ ਗਵਰਨਮੈਂਟ ਦੇ ਚ ਭਰਿਆ ਜਾਣਾ ਅਸੀਂ ਕੋਈ ਭਰਿਆ ਜੀ ਜਾਂ ਕੋਈ ਉਹ ਸਾਰਾ ਮਾਲ ਜ਼ਿਮੀਦਾਰ ਦਿਨ ਹੋ ਗਏ ਕਹਿੰਦੇ ਨੇ ਇਹਨਾਂ ਨੂੰ ਜੀ ਇੰਸਪੈਕਟਰ ਸਾਹਿਬ ਚੈੱਕ ਕਰ ਗਿਆ ਕਿ ਜੀ ਹਾਂ ਜੀ ਕਰ ਗਏ ਜੀ ਫਿਰ ਚੈੱਕ ਕਰਕੇ ਫੇਰ ਹੀ ਭਰੀ ਜਾਂਦੀ ਨਾ ਇਹ ਹਾਂ ਫੇਰ ਹੀ ਭਰੀ ਜਾਂਦੀ ਤੇਰੀ ਬੋਲੀ ਲੱਗੀ ਆ ਜੀ ਫੇਰ ਹੀ ਮਾਲ ਪੈ ਵਿਕਦਾ ਹਾਂਜੀ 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 ਹਾਂ ਉਹ ਤਾਂ ਐਵੇਂ ਇੱਕ ਉਹ ਪਤਾ ਕੀ ਗੱਲ ਜ਼ਿਮੀਦਾਰ ਨਾ ਕਿਸੇ ਹੋਰ ਆੜ੍ਹਤੀ ਹੋ ਜਾਂਦਾ ਸੀਗਾ ਜੀ ਜੀ ਉਹਨੂੰ ਹਟ ਗਿਆ ਉਹ ਰੌਲਾ ਪਾਈ ਜਾਂਦਾ ਵੀ ਮੇਰੇ ਪੁਰਾਣਾ ਮਾਲ ਵੇਚਤਾ ਜੀ ਉਹ ਵੇਚਤਾ ਜੀ ਹੋਰ ਕੋਈ ਗੱਲ ਨਹੀਂ ਹੈਗੀ ਜੀ ਨੰਬਰ ਲਿਖ ਲਓ ਜ਼ਿਮੀਦਾਰ ਦਾ ਨੰਬਰ ਲਿਖਾਈ ਅੱਛਾ ਨੰਬਰ ਜ਼ਿਮੀਦਾਰ ਨਾਲ ਗੱਲ ਕਰੋ ਜੀ ਨੰਬਰ 9635 ਜੀ 9635 64528 ਜੀ 94635 64528 ਆ ਤੁਸੀਂ ਬਾਕੀ ਆਪ ਕੱਢ ਕੇ ਦੇਖੋ ਸਾਰੀ ਮੰਡੀ 'ਚ ਦੇਖ ਲਓ ਕਣਕ 'ਚ ਫਰਕ ਹੈਗਾ ਦੱਸੋ ਜੀ ਪਤਾ ਲੱਗਦਾ ਹੋਵੇ ਕਿਸੇ ਨੂੰ ਹਾਂਜੀ ਹਾਂਜੀ ਚਲੋ ਉਹ ਤਾਂ ਇੱਕ ਮੁੱਦਾ ਬਣਾਤਾ ਉਹਨੇ ਜੀ ਸਾਨੂੰ ਇਹਨੇ ਪਤਾ ਵੀ ਨਹੀਂਗਾ ਜੀ ਇਹ ਕਿਹਨੇ ਬਣਾਇਆ ਮੁੱਦਾ ਜੀ ਇਹ ਆੜ੍ਹਤੀ ਨੇ ਬਣਾਇਆ ਜੀ ਕਿਸੇ ਨੇ ਜਿਹਦੇ ਜਾਂਦਾ ਸੀ ਪਹਿਲਾਂ ਉਹ ਅੱਛਾ ਜਿਹਦੇ ਕੋਲ ਪਹਿਲਾਂ ਉਹਦਾ ਹਾਂ ਇਹ ਸਾਡੇ ਨਵਾਂ ਲੱਗਿਆ ਜੀ ਜ਼ਿਮੀਦਾਰ ਬੋਰੀ ਵੱਡਾ ਜ਼ਿਮੀਦਾਰ ਆ 2000 ਬੋਰੀ ਉਹਦੀ ਇਕੱਲੇ ਦੀ ਆਈ ਆ ਜੀ ਠੀਕ ਹੈ ਜੀ ਹਾਂ ਧੰਨਵਾਦ ਜੀ ਤੁਸੀਂ ਇਸ ਰਿਪੋਰਟ ਵਿੱਚ ਵੇਖਿਆ ਕਿ ਜੋ ਅਸੀਂ ਤੁਹਾਨੂੰ ਪੂਰੀ ਰਿਪੋਰਟ ਦਿਖਾਈ ਆ ਜਿਸ ਵਿੱਚ ਕੋਈ ਮੰਡੀ ਦੇ ਵਿੱਚ ਸਾਨੂੰ ਚੌਧਰੀ ਮਿਲਿਆ ਉਸਨੇ ਸਾਨੂੰ ਬਿਆਨ ਦਿੱਤਾ ਬਿਆਨ ਤੋਂ ਭੱਜਦਾ ਵੀ ਨਜ਼ਰ ਆਇਆ ਉਸਨੇ ਸਾਨੂੰ ਦੱਸਿਆ ਕਿ ਜੋ 400 ਦੇ ਕਰੀਬ ਜੋ ਗੱਟੇ ਹੈਗੇ ਆ ਉਸ ਵਿੱਚ ਕੁਝ ਕਣਕ ਮਾੜੀ ਕਣਕ ਮਿਕਸ ਕੀਤੀ ਗਈ ਹੈ ਚਲੋ ਉਸਨੇ ਥੋੜ੍ਹਾ ਹੀ ਸਾਨੂੰ ਬਿਆਨ ਦਿੱਤਾ ਉਹ ਤੋਂ ਭੱਜ ਗਿਆ ਸਾਨੂੰ ਬਿਆਨ ਦੇਣ ਤੋਂ ਉਸ ਤੋਂ ਬਾਅਦ ਅਸੀਂ ਜੋ ਆੜ੍ਹਤੀ ਅਸੀਂ ਭੂਸ਼ਣ ਉਹਨਾਂ ਨਾਲ ਰਾਬਤਾ ਕਾਇਮ ਕੀਤਾ ਫੋਨ 'ਤੇ ਵੀ ਤੁਹਾਨੂੰ ਮਿਲਣਾ ਹੈਗਾ ਤੁਹਾਡਾ ਪੱਖ ਜਾਣਨਾ ਹੈਗਾ ਉਹਨਾਂ ਨੇ ਕਿਹਾ ਵੀ ਅਸੀਂ ਥੋੜ੍ਹੇ ਬਿਜ਼ੀ ਹੈਗੇ ਹਾਂ ਤੁਹਾਨੂੰ ਮਿਲ ਨਹੀਂ ਸਕਦੇ ਤੁਸੀਂ ਸਾਡੀ ਕਾਰ ਰਿਕਾਰਡਿੰਗ ਹੀ ਚਲਾ ਦਿਓ ਤੁਹਾਨੂੰ ਅਸੀਂ ਜੋ ਵੀ ਸਾਡੀ ਸਾਡਾ ਪੈਕ ਹੈਗਾ ਪੱਖ ਹੈਗਾ ਅਸੀਂ ਤੁਹਾਨੂੰ ਕਾਲ ਰਿਕਾਰਡਿੰਗ ਵਿੱਚ ਹੀ ਦੱਸ ਦਿੰਦੇ ਹਾਂ ਚਲੋ ਅਸੀਂ ਤੁਸੀਂ ਸਾਰਿਆਂ ਨੇ ਉਹ ਕਾਲ ਰਿਕਾਰਡਿੰਗ ਵੀ ਸੁਣ ਲਈ ਹੋਵੇਗੀ ਉਹਨਾਂ ਨੇ ਸਾਨੂੰ ਨੰਬਰ ਦੇ ਤਾ ਜ਼ਿਮੀਦਾਰ ਦਾ ਕਿਹਾ ਵੀ ਤੁਸੀਂ ਜ਼ਿਮੀਦਾਰ ਨਾਲ ਗੱਲਬਾਤ ਕਰ ਲਓ ਜਿਹਦੀ ਕਣਕ ਹੈਗੀ ਆ ਜ਼ਿਮੀਦਾਰ ਨੂੰ ਅਸੀਂ ਸਵੇਰੇ ਫੋਨ ਕੀਤਾ ਸੀ ਵੀ ਤੁਹਾਨੂੰ ਮਿਲਣ ਆਉਣਾ ਹੈਗਾ ਤੁਹਾਡਾ ਪੱਖ ਜਾਣਨਾ ਹੈਗਾ ਪਰ ਉਹਨਾਂ ਨੇ ਸਾਨੂੰ ਮਿਲਣਾ ਸ਼ਾਇਦ ਮੁਨਾਸਿਬ ਨਹੀਂ ਸਮਝਿਆ ਉਸ ਤੋਂ ਬਾਅਦ ਅਸੀਂ ਜੋ ਫੂਡ ਸਪਲਾਈ ਅਫਸਰ ਹੈਗਾ ਜਸਪਾਲ ਸਿੰਘ ਉਹਨਾਂ ਨਾਲ ਅਸੀਂ ਰਾਬਤਾ ਕਾਇਮ ਕੀਤਾ ਇਸ ਸੰਬੰਧੀ ਜਾਣਕਾਰੀ ਲਈ ਉਹਨਾਂ ਨੇ ਕਿਹਾ ਵੀ ਸਾਡੇ ਧਿਆਨ ਵਿੱਚ ਇਹ ਮਸਲਾ ਜ਼ਰੂਰ ਹੈਗਾ ਜੋ ਵੀ ਇਸ 'ਤੇ ਬਣਦੀ ਕਾਰਵਾਈ ਹੋਵੇਗੀ ਮਹਿਕਮਾ ਇਹਨਾਂ 'ਤੇ ਕਾਰਵਾਈ ਜ਼ਰੂਰ ਕਰੇਗਾ ਵੇਖਣਾ ਹੋਵੇਗਾ ਕਿ ਮਹਿਕਮਾ ਇਹਨਾਂ 'ਤੇ ਕੀ ਕਾਰਵਾਈ ਕਰਦਾ ਹੈ ਵੇਖਦੇ ਰਹੋ ਆਰ ਜੀ 24